हरियाणा पुलिस पंजाब में आकर किसानों को गिरफ्तार करने जा रही है और हमने नहीं आपने गिरफ्तार क्यों नहीं किया, आप आए किस लिए थे? ਨਵਦੀਪ ਦੀ ਰਿਹਾਈ ਲਈ ਅੱਜ ਅੰਬਾਲਾ ਮੰਡੀ ਦੇ ਵਿੱਚ ਵੱਡੇ ਇਕੱਠ ਰੱਖੇ ਸੀਗੇ, ਉਹਨਾਂ ਦਾ ਸਨਮਾਨ ਕਰਨਾ ਸੀਗਾ, ਪਰ ਪ੍ਰਸ਼ਾਸਨ ਨੇ ਫਿਰ ਵੀ ਉੱਥੇ ਗ੍ਰਿਫਤਾਰੀਆਂ ਕੀਤੀਆਂ ਨੇ ਜੀ ਕਿਸਾਨਾਂ ਦੀਆਂ। ਇਹ ਪੰਜਾਬ ਦੀ ਧਰਤੀ 'ਤੇ ਕੀ ਕਰ ਰਹੇ ਆ? ਇਹਨਾਂ ਡਿਊਟੀ ਹਰਿਆਣਾ 'ਚ ਰਹਿਣੇ ਜਾਓ, ਪੰਜਾਬ 'ਚ ਕੀ ਲੋੜ ਆ ਰਹੀ ਸੀ ਇਹਨਾਂ ਨੂੰ? ਇਹ ਸਿਰਫ ਸਰਿਆਮ ਧੱਕਾ ਚੱਲ ਰਿਹਾ। ਹਲੇ ਵੀ ਬੇਨਤੀ ਹੈ, ਠੀਕ ਹੈ ਨੀ, ਵੀ ਭਾਈ ਹੱਥ ਜੋੜ ਕੇ ਬੇਨਤੀ ਆ ਆਪਾਂ ਨੂੰ ਵੀ ਮਾਰੇ ਇਹਨੂੰ ਬੰਦਿਆਂ ਨੂੰ ਰਿਹਾ ਕਰਿਆ ਜਾ। ਹਰਿਆਣੇ ਦੇ ਪ੍ਰਸ਼ਾਸਨ ਅਧਿਕਾਰੀਆਂ ਨੇ ਪੰਜਾਬ ਦੇ ਉੱਪਰ ਕਬਜ਼ਾ ਕਰ ਲਿਆ, ਪੰਜਾਬ ਦੀ ਜਨਤਾ ਜਵਾਬ ਦੇਵੇ, ਪੰਜਾਬ ਦੀ ਜਨਤਾ ਭਗਵੰਤ ਮਾਨ ਸਰਕਾਰ ਨੂੰ ਸਵਾਲ ਪੁੱਛੇ। ਪੰਜਾਬ ਦੀ ਟੈਰੀਟਰੀ 'ਤੇ ਹੁਣ 50 ਕਿਲੋਮੀਟਰ ਤੱਕ ਦਾ BSF ਦਾ ਕਬਜ਼ਾ ਅਤੇ ਇੱਧਰੋਂ ਮਤਲਬ ਕਿ ਆਹ ਲਾਓ 20 ਕਿਲੋਮੀਟਰ ਤੱਕ 30 ਕਿਲੋਮੀਟਰ ਤੱਕ ਹਰਿਆਣਾ ਸਰਕਾਰ ਦਾ ਕਬਜ਼ਾ ਅਤੇ ਪੰਜਾਬ ਮੁੱਠੀ ਭਰ ਵੀ ਨਹੀਂ ਰਿਹਾ। ਸਰ ਕੀ ਕਰ ਰਹੇ ਹੋ ਤੁਸੀਂ ਇੱਥੇ? ਹਮਾਰੇ ਅਫਸਰ ਜਾ ਰਹੇ ਹਨ, ਜਾਗੇ ਉਨਕੇ ਸਾਥ ਡਿਊਟੀ ਪਰ ਹਰਿਆਣਾ ਡਿਊਟੀ ਨਹੀਂ ਹੈ। ਤੁਸੀਂ ਪੰਜਾਬ ਚ ਤੁਸੀਂ ਸਿੱਖੇ ਪੰਜਾਬ ਹਰਿਆਣੇ ਮਜ਼ਾ ਰਹੇ ਜਾਗੇ ਨਾ ਚੁੱਕੋਗੇ ਤੁਸੀਂ? ਨਹੀਂ, ਹਰਿਆਣੇ ਜ਼ਬਰਦਸਤੀ ਕਰ ਰਹੇ ਹੋ, ਹਰਿਆਣੇ ਮਜ਼ਾ ਗੁੰਡਾਗਰਦੀ ਨੇ ਤੁਸੀਂ ਉਤਰੇ ਹੋਏ ਹੋ? ਨਹੀਂ ਜੀ ਨਹੀਂ, ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਹਿੰਦੇ ਪੰਜਾਬ ਦੀ ਸਰਹੱਦ ਦੇ ਵਿੱਚ ਹਰਿਆਣਾ ਪੁਲਿਸ ਪਹੁੰਚ ਰਹੀ ਹੈ। ਕਿਸਾਨਾਂ ਵੱਲੋਂ ਵਿਰੋਧ ਆ ਜਿਹੜਾ ਕੀਤਾ ਜਾ ਰਿਹਾ ਹੈ। ਵੀਰ ਜੀ ਕੀ ਪੰਜਾਬ ਪੁਲਿਸ ਪੰਜਾਬ ਦੀ ਟੈਰੀਟਰੀ 'ਚ ਹਰਿਆਣਾ ਪੁਲਿਸ ਜ਼ਬਰਦਸਤੀ ਕਰਨ ਆ ਰਹੀ ਆ? ਇਹ ਪਹਿਲਾਂ ਬੰਦੇ ਡੱਕ ਲਏ, ਇਹ ਪੰਜਾਬ ਦੀ ਧਰਤੀ 'ਤੇ ਕੀ ਕਰ ਰਹੇ ਆ? ਇਹਨਾਂ ਡਿਊਟੀ ਹਰਿਆਣਾ 'ਚ ਰਹਿਣੇ ਜਾਓ, ਪੰਜਾਬ 'ਚ ਕੀ ਲੋੜ ਆ ਰਹੀ ਸੀ ਇਹਨਾਂ ਨੂੰ? ਇਹ ਸਿਰਫ ਸਰਿਆਮ ਧੱਕਾ ਚੱਲ ਰਿਹਾ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿਉਂ ਚੁੱਪ ਬੈਠੀ ਆ? ਉਹਨਾਂ 'ਤੇ ਐਕਸ਼ਨ ਲੈਣਾ ਚਾਹੀਦਾ। ਇਹਨਾਂ ਥੱਲੇ ਲਓ ਫਿਲਹਾਲ ਫਿਲਹਾਲ ਕਿਸਾਨ ਨੇ ਜਿਹੜੇ ਉਹਨਾਂ ਵਿੱਚ ਰੋਸ ਹੈ, ਕਿਹਾ ਜਾ ਰਿਹਾ ਕਿ ਹਰਿਆਣਾ ਪੁਲਿਸ ਆ ਜਿਹੜੀ ਪੰਜਾਬ ਦੀ ਹੱਦ 'ਚ ਆ ਕੇ ਗ੍ਰਿਫਤਾਰੀਆਂ ਕਰ ਰਹੀ ਆ, ਪਰ ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਉਹ ਕਹਿੰਦੇ ਅਸੀਂ ਇੱਥੋਂ ਲੰਘ ਰਹੇ ਸੀਗੇ। ਕਿਸਾਨਾਂ ਵਿੱਚ ਰੋਸ ਦਿਖਾਈ ਦੇ ਰਿਹਾ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਖਾਓ ਇਹਨਾਂ ਨੇ ਜੈਮ
बात यह है कि हम किसी को भी परेशान नहीं कर रहे थे, पीछे निकल रहे। हमारा ये सीधा रास्ता था कि हम आज शांत में ढंग के साथ अम्बाला अनाज मंडी के अंदर जा रहे थे, वहां पर हमने धन्यवाद करना था। अभी हरियाणा की पुलिस आप देख ले कितने बड़े स्तर पर पंजाब के अंदर गिरफ्तार करने आई है, वो देख सकते हैं आप सामने। ये देखें गड्डियां मोड़ रही हैं, ये कैसे हो सकता है? ये पटियाला के डीएसपी ने मंजूरी दी है। सो कहते जी हरियाणा पुलिस है जी पंजाब की हद सारी हरियाणा की गाड़ियां हैं इतने गिरफ्तारियां कर रही है, पर प्रशासनिक अधिकारी ने जिहड़े इत्थे पहुंचे ने उन्हां दा कहना है कि असीं इत्थों लंघ रहे सी। सो नवदीप दे डैडी इत्थे पहुंचे ने। हाँ जी अंकल जी, वाहिगुरु जी का खालसा, वाहिगुरु जी का खालसा, वाहिगुरु जी फतेह। किस तरह देखते हो अंकल जी नवदीप की रिहाई लिए अज अंबाला मंडी के बड़े इकट्ठ रखे थे, उन्हों का सन्मान करना सगा, पर प्रशासन ने फिर भी उत्थे गिरफ्तारियां की जी किसानों? देखो आप कल भी हाथ जोड़ के बेनती करी, डल्लेवाल साहब ने हाथ जोड़ के बेनती करी भी आप एस पी साहब के दफ्तर का घराव नहीं करना, आप शांतिपुर कट्ठे हो के सब का धन्यवाद करना है, पर फिर नहीं हटते ये दोबारा दोबारा कचेड़ा करन तो नहीं, ये गल्ला ठीक नहीं है प्रशासन दिया। देखो हमें कह रहे भाई हमें जब हमें कोई उग्र कोई काम करा फिर तो गल दूई है, ठीक है नहीं, जब हमें हाथ जोड़ के बेनती कर ली भी आपने जो भी करना शांतिपूर्वक करना है, ठीक है नहीं, ये सरकार नूं आपां फिर भी बेनती कर रहे हैं भी जल्दी से जल्दी जितने भी बंदे मारे डिटेन करे हैं उन्हें छोड़ा जा, अरमान शांतिपूर्वक मंडी में प्रोग्राम कर दिया जा, अरमान सबका धन्यवाद करगा अपने अपने घर चले जाना है। तुम कहने मंडी च प्रोग्राम कर दिता जाए, ये तो जी पंजाब की हद च आके उरे कहते उरे इकट्ठी हो रही थी पुलिस, कहते किसान कह रहे हैं कि सानू अरैसट करना आई सी। हाँ हाँ होवेंगे आप सारी, यहाँ भी इकट्ठे होवेंगे, अंबाला भी इकट्ठे होवेंगे, ठीक है नहीं, सारी जगह इकट्ठे होवेंगे, फिर सरकार पर रुकने कोई नहीं है, हले भी बेनती है ठीक है नहीं, भी भाई हाथ जोड़ का बेनती है आपां नूं भी मारे इनू बंदे नूं रिहा करे जा, हम अपना प्रोग्राम शांतिपूर्वक करके अपने अपने घर चले जा। नवदीप नाल गल हुई है जी, किस तरह का तसद्दुद है जिहड़ा उन्हां ते कीता गया जी? नवदीप ते देखो जो इन्हें करया गल करया आ जी, ठीक है नहीं, जिस तरह भी मान लिया उन्हें उल्टा भी टंगिया गया या उनके ऊपर बेलन भी फेरे, छे छे बंदे भी ऊपर चढ़ गए, तो ठीक नहीं है इस तरह की बातें, और होर भी मान ले पानी में भी डुबिया गया या अच्छी बात नहीं है, ऐसा क्या मनोवा दे नवदीप पर बदे रात इन्होंने मान ले हमने कहा भी चलो कोई जी कलों करा लेंगे जमानत, रामदेव बीमार पे बंदे नहीं है, रात मैंने कहीं दे फर्दा कट्ठी करी फिर जायका भाई और जमानत कराई, रात हम 12-1 बजे 11:30 बजे नवदीप नूं छोड़ गया या चलो ठीक आ उसमें आप बिल्कुल जदी वीडियो पै दी भी आपने ऐसा कोई भी काम नहीं करना है भी जिससे तुम्हारा कोई नुकसान हुआ हमारी जनता का कोई नुकसान हुआ, पर सरकार अपने आप जनता का नुकसान कराने नूं फिर रही आ। मैं बेनती है सारे
ਸਾਰੀ ਸੰਗਤ ਨੂੰ ਵੀ ਦੇਖ ਲਿਓ ਸਾਰੇ ਸਾਹਮਣੇ ਆ, ਹਮ ਫਿਰ ਵੀ ਹੱਥ ਜੋੜ ਰਹੇ ਹਾਂ ਵੀ ਮਾਨੂੰ ਸ਼ਾਂਤੀਪੁਰ ਅੰਬਾਲਾ ਕੀ ਅਨਾਜ ਮੰਡੀ ਦੇ ਅੰਦਰ ਆਪਣਾ ਪ੍ਰੋਗਰਾਮ ਕਰਨ ਦਿਓ, ਹਮ ਆਪਣੇ ਘਰਾਂ ਚਲੇ ਜਾਵਾਂਗੇ। ਔਰ ਮੈਂ ਬੇਨਤੀ ਕਰੂੰ ਸੰਗਤ ਨੂੰ ਵੀ ਜੋ ਨੇ ਗਲਤ ਕੰਮ ਕਰ ਰਹੇ ਹਾਂ ਆਉਣੇ ਵਾਲੇ ਟਾਈਮਾਂ ਉਹ ਸਬਕ ਸਿਖਾਉਣਾ ਆ, ਤਾਂ ਕਿ ਦੂਸਰੀ ਸਰਕਾਰਾਂ ਮੂੰਹ ਨਾ ਕਰਾਂ, ਮੂੰਹ ਤੋੜ ਜਵਾਬ ਮਿਲਾਗਾ। ਅੱਜ ਵੀ ਬੇਨਤੀ ਆ, ਕੱਲ ਵੀ ਬੇਨਤੀ ਸੀ, ਅੱਗਾ ਵੀ ਬੇਨਤੀ ਉਹ ਕਰਾਂਗੇ। ਹਮ ਸਿਰਫ ਲੜਾਈ ਇਸ ਸੰਗਤ ਦੇ ਬਲਬੂਤੇ ਪਰ ਲੜਨੀ ਆ, ਮਾਰੇ ਪਾਸ ਕੋਈ ਗੋਲੀ ਕੋਈ ਡੰਡਾ ਜਾਂ ਕੋਈ ਤੋਪ ਨਹੀਂ ਹੈ ਜਿਸ ਗੱਲ ਹਮ ਲੜਾਈ ਲੜਾਂਗੇ। ਹਮ ਤਾਂ ਬੇਨਤੀਆਂ ਕਰਕੇ ਹੀ ਲੜਾਈ ਲੜੇ, ਪਹਿਲਾਂ ਵੀ ਜਿੱਤੇ ਆ ਔਰ ਅੱਗਾ ਵੀ ਜਿੱਤਾਂਗੇ। ਜੀ ਨਵਦੀਪ, ਕਿਸ ਤਰ੍ਹਾਂ ਜੀ ਚੜ੍ਹਦੀ ਕਲਾ 'ਚ ਆ ਗਏ? ਨਵਦੀਪ ਚੜ੍ਹਦੀ ਕਲਾ, ਥੋੜ੍ਹੀ ਦੇਰ 'ਚ ਗੁਰੀ ਲੱਗਿਆ ਹਨ ਬਸ। ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਨਵਦੀਪ ਦੇ ਡੈਡੀ। ਫਿਲਹਾਲ ਪੁਲਿਸ ਪ੍ਰਸ਼ਾਸਨ ਆ ਜਿਹੜਾ ਇੱਥੇ ਪਹੁੰਚਿਆ ਸੀ, ਸੋ ਪੰਜਾਬ ਦੀ ਹੱਦ ਦੇ ਵਿੱਚ ਆ ਜਿਹੜਾ ਹਰਿਆਣਾ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਦਿਖਾਈ ਦਿੱਤੀਆਂ ਸੀਗੀਆਂ, ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਇੱਥੋਂ ਲੰਘ ਰਹੇ ਸੀ, ਉੱਧਰ ਵੀ ਗੱਡੀਆਂ ਨੇ ਜਿਹੜੀਆਂ ਰੋਕੀਆਂ ਗਈਆਂ ਨੇ ਪ੍ਰਸ਼ਾਸਨ ਦੀਆਂ ਕਿਸਾਨਾਂ ਵੱਲੋਂ, ਵਿਰੋਧ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ ਹੈ। ਸੋ ਜੀ ਪੰਜਾਬ ਦੇ ਵਿੱਚ ਸਾਨੂੰ ਗ੍ਰਿਫਤਾਰ ਕਰਨ ਆਈ ਹੈ, ਪੰਜਾਬ ਦੇ ਵਿੱਚੋਂ ਸਾਡੇ ਪੰਜ ਮੁੰਡੇ ਦੀ ਗ੍ਰਿਫਤਾਰੀ ਕਰ ਲਈ ਇਹਨਾਂ ਨੇ। ਪਹਿਲਾਂ ਨਵਦੀਪ, ਪਹਿਲੀ ਡੈਗਨੇਸ਼ਨ ਕੀ ਹੈ ਤੁਹਾਡਾ? ਡੈਗਨੇਸ਼ਨ ਕੀ ਹੈ ਆਪਣਾ ਜੀ? ਜਨਾਬ ਤੁਹਾਨੂੰ ਕਾਨੂੰਨ, ਦੇਖੋ ਕਾਨੂੰਨ ਤੁਹਾਨੂੰ ਜ਼ਿਆਦਾ ਪਤਾ ਹੈ, ਪੰਜਾਬ ਦੀ ਜੁਰਿਡਿਕਸ਼ਨ ਹੈ, ਕਹਿੰਦੇ ਪੰਜਾਬ ਦੀ ਹੱਥ ਚ ਆ ਕੇ ਸਾਨੂੰ ਗ੍ਰਿਫਤਾਰ ਕਿਉਂ ਕਰ ਰਹੇ? ਅਫਸਰ ਕੋ ਪਤਾ ਹੈ, ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦਾ, ਹਮੇ ਆਗੇ ਜਾਣਾ ਆਪਣੀ ਡਿਊਟੀ ਕੇ ਲਈ, ਹਮਕੋ ਰੋਕ ਲਿਆ। ਕਿਸਾਨਾਂ ਨੇ ਇਸ ਵੇਲੇ ਹਰਿਆਣਾ ਪੁਲਿਸ ਦੀ ਗੱਡੀ ਘੇਰੀ ਹੈ, ਕਿਸਾਨਾਂ ਨੇ ਹਰਿਆਣਾ ਪੁਲਿਸ ਦੀਆਂ ਗੱਡੀਆਂ ਨੇ ਜਿਹੜੀਆਂ ਘੇਰੀਆਂ ਨੇ, ਕੁਝ ਕੁ ਅਧਿਕਾਰੀ ਨੇ ਜਿਹੜੇ ਉਹ ਇੱਥੋਂ ਗੱਡੀਆਂ ਭਜਾ ਕੇ ਲਿਕੜ ਵੀ ਗਏ ਨੇ। ਕਿਹਾ ਜਾ ਰਿਹਾ ਹੈ ਕਿ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਰਿਹਾ ਹੈ। ਪਹਿਲਾਂ ਅੰਬਾਲਾ ਮੰਡੀ ਦੇ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਸੀਗੇ, ਨਵਦੀਪ ਦਾ ਸਨਮਾਨ ਕੀਤਾ ਜਾਣਾ ਸੀ, ਉਹਨਾਂ ਨੂੰ ਉੱਥੇ ਅਰੈਸਟ ਕੀਤਾ ਗਿਆ ਹੈ। ਹੁਣ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿੱਥੇ ਕਿਸਾਨ ਇਕੱਠੇ ਹੋਏ ਨੇ ਉੱਥੇ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਪਹੁੰਚ ਰਿਹਾ ਹੈ। ਸੋ ਹਰਿਆਣਾ ਪ੍ਰਸ਼ਾਸਨ ਦੀਆਂ ਹੋਰ ਵੀ ਗੱਡੀਆਂ ਨੇ ਜਿਹੜੀਆਂ ਉਹ ਇੱਧਰੋਂ ਆਉਂਦੀਆਂ ਦਿਖਾਈ ਦਿੰਦੀਆਂ ਨੇ, ਪਰ ਗੱਡੀਆਂ ਨੇ ਉੱਥੇ ਰਸਤੇ 'ਚ ਰੁਕ ਗਈਆਂ ਨੇ ਹਰਿਆਣਾ ਪ੍ਰਸ਼ਾਸਨ ਦੀਆਂ। ਸੋ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਕਿ ਪੰਜਾਬ ਦੀ ਹੱਦ ਦੇ ਵਿੱਚ ਇਹ ਗੱਡੀਆਂ ਕਿਸ ਤਰ੍ਹਾਂ ਪਹੁੰਚੀਆਂ। ਫਿਲਹਾਲ ਤੁਸੀਂ ਦੇਖ ਰਹੇ ਹੋ ਗੱਡੀਆਂ ਰਸਤੇ 'ਚ ਰੋਕ ਲਈਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ, ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਇਹੀ ਕਹਿੰਦੇ ਦਿਖਾਈ ਦਿੱਤੇ ਕਿ ਅਸੀਂ ਇੱਥੋਂ ਲੰਘ ਰਹੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਅਰੈਸਟ ਨਹੀਂ ਕਰਨਾ, ਇਹ ਸਾਡੀਆਂ ਡਿਊਟੀਆਂ ਬਾਹਰ ਲੱਗੀਆਂ ਨੇ, ਅਸੀਂ ਉੱਥੇ ਪਹੁੰਚ ਰਹੇ ਹਾਂ। ਪਰ ਕਿਸਾਨਾਂ ਵੱਲੋਂ ਵਿਰੋਧ ਆ ਜਿਹੜਾ ਉਹ ਕੀਤਾ ਜਾ ਰਿਹਾ, ਗੱਡੀਆਂ ਨੇ ਜਿਹੜੀਆਂ ਹਰਿਆਣਾ ਪੁਲਿਸ ਦੀਆਂ ਉਹ ਕਿਸਾਨਾਂ ਵੱਲੋਂ ਇੱਥੇ ਘੇਰ ਲਈਆਂ ਗਈਆਂ ਨੇ। ਕਿਸਾਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਸੋ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਨੇ ਜਿਹੜੇ ਹਰਿਆਣਾ ਪੁਲਿਸ ਦੇ ਉਹ ਇੱਥੇ ਘੇਰੇ ਗਏ ਨੇ ਕਿਸਾਨਾਂ ਵੱਲੋਂ, ਉਹਨਾਂ ਦੀਆਂ ਗੱਡੀਆਂ ਰੋਕੀਆਂ ਗਈਆਂ ਨੇ, ਵਿਰੋਧ ਕੀਤਾ ਗਿਆ ਹੈ ਕਿਸਾਨਾਂ ਵੱਲੋਂ। ਤੁਸੀਂ ਦੇਖ ਰਹੇ ਹੋ ਕਹਿੰਦੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਜ਼ਬਰਦਸਤੀ ਕਰ ਰਿਹਾ ਹੈ। ਪੰਜਾਬ ਦਾ ਪ੍ਰਸ਼ਾਸਨ ਆ ਜਿਹੜਾ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਉਹ ਕੰਮ ਕਰਨ ਦੀ ਨੀਂਦ ਸੁੱਤਾ ਪਿਆ ਜੀ। ਫਿਲਹਾਲ ਨਵਦੀਪ ਦੀ ਜਿਹੜੀ ਗ੍ਰਿਫਤਾਰੀ ਆ ਉਹ ਵੀ ਪੰਜਾਬ 'ਚੋਂ ਹੀ ਹੁੰਦੀ ਆ। ਅੱਜ ਫਿਰ ਜਿਹੜੀਆਂ ਪੰਜਾਬ ਦੀ ਹੱਦ ਦੇ ਵਿੱਚ ਹਰਿਆਣੇ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਦਿਖਾਈ ਦਿੱਤੀਆਂ ਨੇ, ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਆ ਜਿਹੜਾ ਕੀਤਾ ਗਿਆ, ਘੇਰੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਧਰੋਂ ਕੁਝ ਗੱਡੀਆਂ ਹੋਰ ਆ ਰਹੀਆਂ ਨੇ।
ਪ੍ਰਸ਼ਾਸਨ ਦੀਆਂ ਗੱਡੀਆਂ ਦਿਖਾ ਦਿਓ ਇੱਕ ਵਾਰ, ਹਰਿਆਣਾ ਪ੍ਰਸ਼ਾਸਨ ਦੀਆਂ ਗੱਡੀਆਂ ਨੇ ਜਿਹੜੀਆਂ। ਸੋ ਕਿਹਾ ਜਾ ਰਿਹਾ ਹੈ ਕਿ ਹਰਿਆਣੇ ਦੀ ਹੱਦ ਦੇ ਵਿੱਚ ਆਪਣਾ ਕੰਮ ਕਰਨ ਪੰਜਾਬ ਦੇ ਵਿੱਚ ਕਿਉਂ ਐਂਟਰ ਹੋ ਰਹੇ ਨੇ। ਸੋ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਇੱਥੇ ਦਿਖਾਈ ਦੇ ਰਿਹਾ ਹੈ ਪੰਜਾਬ ਦੀ ਹੱਦ ਦੇ ਵਿੱਚ। ਸੋ ਕਿਸਾਨਾਂ ਵੱਲੋਂ ਵਿਰੋਧ ਵੀ ਆ ਜਿਹੜਾ ਉਹ ਕੀਤਾ ਗਿਆ ਜੀ। ਤੁਸੀਂ ਦੇਖ ਰਹੇ ਹੋ ਹਰਿਆਣਾ ਪ੍ਰਸ਼ਾਸਨ ਗੱਡੀਆਂ ਨੇ ਜਿਹੜੀਆਂ ਹਰਿਆਣਾ ਪ੍ਰਸ਼ਾਸਨ ਦੀਆਂ ਉਹ ਪੰਜਾਬ ਦੀ ਹੱਦ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਕਿਸਾਨਾਂ ਵੱਲੋਂ ਵਿਰੋਧ ਆ ਜਿਹੜਾ ਕੀਤਾ ਗਿਆ ਹੈ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੇਜਵੀਰ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਕੀ ਕਹਿ ਰਹੇ ਨੇ ਜੀ ਪ੍ਰਸ਼ਾਸਨਕ ਅਧਿਕਾਰੀ ਹਰਿਆਣੇ ਦੇ ਇੱਥੇ ਪਹੁੰਚੇ? ਹਰਿਆਣੇ ਦੇ ਪ੍ਰਸ਼ਾਸਨ ਅਧਿਕਾਰੀਆਂ ਨੇ ਪੰਜਾਬ ਦੇ ਉੱਪਰ ਕਬਜ਼ਾ ਕਰ ਲਿਆ, ਪੰਜਾਬ ਦੀ ਜਨਤਾ ਜਵਾਬ ਦੇਵੇ, ਪੰਜਾਬ ਦੀ ਜਨਤਾ ਭਗਵੰਤ ਮਾਨ ਸਰਕਾਰ ਨੂੰ ਸਵਾਲ ਪੁੱਛੇ। ਨਵਦੀਪ ਦੀ ਪਹਿਲੀ ਗ੍ਰਿਫਤਾਰੀ ਵੀ ਪੰਜਾਬ ਦੇ ਵਿੱਚੋਂ ਹੋਈ ਸੀਗੀ ਮੋਹਾਲੀ ਏਅਰਪੋਰਟ। ਆਹ ਦੇਖੋ ਤੁਸੀਂ ਕੱਡੇ ਕੱਡੇ ਕਾਫਲੇ ਬਣਾ ਕੇ ਇਹ ਇੱਥੇ ਪਹੁੰਚ ਰਹੇ ਨੇ ਅਤੇ ਪੰਜਾਬ ਦੀ ਟੈਰੀਟਰੀ 'ਤੇ ਹੁਣ 50 ਕਿਲੋਮੀਟਰ ਤੱਕ ਤਾਂ BSF ਦਾ ਕਬਜ਼ਾ ਅਤੇ ਇੱਧਰੋਂ ਮਤਲਬ ਕਿ ਆਹ ਲਓ 20 ਕਿਲੋਮੀਟਰ ਤੱਕ 30 ਕਿਲੋਮੀਟਰ ਤੱਕ ਹਰਿਆਣਾ ਸਰਕਾਰ ਦਾ ਕਬਜ਼ਾ ਅਤੇ ਪੰਜਾਬ ਮੁੱਠੀ ਭਰ ਵੀ ਨਹੀਂ ਰਿਹਾ ਜੀ। ਪਰ ਉਹ ਕਹਿ ਰਹੇ ਨੇ ਜੀ ਕਿ ਅਸੀਂ ਇੱਥੋਂ ਲੰਘ ਰਹੇ ਸੀਗੇ ਅਧਿਕਾਰੀਆਂ ਨਾਲ ਗੱਲ ਹੋਈ। ਕੋਈ ਨਹੀਂ ਲੰਘ ਰਿਹਾ ਸੀਗਾ, ਇੱਥੋਂ ਜੰਬੋ ਮਾਜਰਾ ਪਿੰਡ ਹੈ, ਇਹ ਇੱਥੋਂ ਗ੍ਰਿਫਤਾਰ ਕਰਕੇ ਲੈ ਗਏ ਨੇ, ਹੁਣ ਵੀ ਇੱਥੇ ਖੜ੍ਹੇ ਨੇ। ਇਹ ਬੈਰੀਗੇਸ਼ਨ ਲਗਾਈ ਜਾ ਰਹੀ ਹੈ, ਤੁਸੀਂ ਇਹਨਾਂ ਦੇ ਅਧਿਕਾਰੀਆਂ ਨੂੰ ਪੁੱਛ ਲਓ। ਇਹ ਹੁਣ ਭੱਜ ਰਹੇ ਨੇ ਕਿਉਂਕਿ ਇੱਥੇ ਸਾਡੀ ਸੰਖਿਆ ਬਲ ਜ਼ਿਆਦਾ ਹੋ ਗਿਆ ਅਤੇ ਉਹ ਘੱਟ ਗਏ ਨੇ ਬਸ ਜੀ। ਇਹ ਕਿਸਾਨਾਂ ਨੂੰ ਅਰੈਸਟ ਕਰਨ ਆਏ ਸੀ? ਬਿਲਕੁਲ ਅਰੈਸਟ ਕਰਨ ਆਏ। ਅੰਬਾਲਾ ਮੰਡੀ 'ਚੋਂ ਜੀ ਅਮਰਜੀਤ ਮੌੜੀ ਅਤੇ ਉਹਨਾਂ ਦਾ ਗਰੁੱਪ ਉਠਾਇਆ, ਉਹ ਆਪਣਾ ਸਵੇਰੇ ਜਾਣ ਗਏ ਸੀ ਮੰਡੀ 'ਚ। ਚੱਲ ਆਪਾਂ ਆਪਣਾ ਬੈਠ ਕੇ ਆਰਾਮ ਨਾਲ ਆਪਣਾ ਪ੍ਰਦਰਸ਼ਨ ਕਰੂੰਗੇ। ਹੁਣ ਅਮਰਜੀਤ ਜੀ ਨੇ ਆਈ ਕਿਹਾ ਕਿ ਇਕੱਠੇ ਹੋ ਕੇ ਆਪਣੇ ਕਿਸਾਨ ਭਾਈਆਂ ਨੂੰ ਸਾਰਿਆਂ ਪੰਜਾਬ ਹਰਿਆਣਾ ਅਤੇ ਅਨਾਜ ਮੰਡੀ ਪਹੁੰਚੋ। ਉੱਥੇ ਜਾ ਕੇ ਅਸੀਂ ਪਹਿਲਾਂ ਤਾਂ ਅਮਰਜੀਤ ਜੀ ਆਪਣੇ ਭਾਈ ਯਾਰ ਛਟਵਾਉਣੇ ਨੇ ਜਿਹੜੇ 15-20 ਬੰਦੇ ਚੱਕੇ ਨੇ ਅੱਗੇ ਵਾਸਤੇ ਆਪਣਾ ਉੱਪਰ ਲਿਖਾ ਜੀ। ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਕਿਸਾਨਾਂ ਵੱਲੋਂ ਵਿਰੋਧ ਆ ਜਿਹੜਾ ਕੀਤਾ ਗਿਆ। ਕਿਸਾਨਾਂ ਨੇ ਕਿਹਾ ਕਿ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਆ ਕੇ ਉਹ ਗ੍ਰਿਫਤਾਰੀਆਂ ਕਰ ਰਹੇ। ਇਹ ਪਹਿਲਾਂ ਨਵਦੀਪ ਦੀ ਗ੍ਰਿਫਤਾਰੀ ਵੀ ਪੰਜਾਬ ਤੋਂ ਮੋਹਾਲੀ ਤੋਂ ਹੋਈ ਆ ਏਅਰਪੋਰਟ ਤੋਂ, ਅਤੇ ਹੁਣ ਫਿਰ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਆਇਆ, ਵਿਰੋਧ ਕੀਤਾ ਗਿਆ। ਹਾਲਾਂਕਿ ਅਧਿਕਾਰੀਆਂ ਦਾ ਇਹੀ ਕਹਿਣਾ ਸੀ ਕਿ ਅਸੀਂ ਇੱਥੋਂ ਲੰਘ ਰਹੇ ਸੀ। ਅੱਗੇ ਕਿਸ ਤਰ੍ਹਾਂ ਕਿਸਾਨ ਇਕੱਠੇ ਹੁੰਦੇ ਨੇ, ਕਿੱਥੇ ਨਵਦੀਪ ਦਾ ਸਨਮਾਨ ਹੁੰਦਾ ਹੈ, ਕੀ ਹੁੰਦਾ ਹੈ, ਅੱਗੇ ਪ੍ਰਸ਼ਾਸਨ ਇਕੱਠੇ ਹੋਣ ਦਿੰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ, ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ ਅੰਬਾਲਾ।